ਪਰ ਜਦੋਂ ਦੇ ਬੋਸਵਾਨਾ ਆਇਆ ਨੇ ਕਦੀ ਬੇਬੇ ਨਹੀਂ ਗਏ ਸੋ ਇਸ ਕਹਿੰਦਾ ਉਹਨਾਂ ਚਾਰਾਂ ਦੋਸਤਾਂ ਉਹ ਆਈ ਆ ਚਾਰੇ ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ ਉਹ ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ ਓਕਾ ਦਿੰਦੀ ਫਿਰਦੀ ਬੀਬੀ ਫਰਨਾ ਦੀ ਦਫ਼ਤਰ ਛੱਡ ਕੇ ਮਿੱਟੀ ਨਾਲ ਮਿੱਟੀ ਹੋਇਆ ਬੈਠਾ ਤੈਨੂੰ ਯਾਦ ਨੀ ਅੱਜ ਵਿਸਾਖੀ ਆ ਉੱਥੇ ਕਲੱਬ ਵਿੱਚ ਆਪਾਂ ਨੂੰ ਡੀਜਦੇ ਆ ਉਹ ਮੈਂ ਤੇਰੇ ਨਾਲ ਗੱਲ ਕਰ ਰਿਹਾ ਬਸ ਯਾਰ ਕਲੱਬ ਆਉਣ ਹੀ ਲੱਗਿਆ ਸੀ ਇੰਨੇ ਨੂੰ ਇੱਕ ਪੁਰਾਣੇ ਮਿੱਤਰ ਦਾ ਫੋਨ ਆ ਗਿਆ ਇਹੋ ਜਿਹਾ ਕਿਹੜਾ ਮਿੱਤਰ ਜਾਣ ਪਿਆ ਜਿਹੜਾ ਮੈਨੂੰ ਨੀ ਜਾਣਦਾ ਤੈਨੂੰ ਯਾਦ ਆ ਜਦੋਂ ਆਪਾਂ ਸਕੂਲ ਪੜ੍ਹਦੇ ਹੁੰਦੇ ਸੀ ਤੇ ਆਪਣੇ ਨਾਲ ਇੱਕ ਮੁੰਡਾ ਪੜ੍ਹਦਾ ਸੀ ਲੱਪੜਾਂ ਦਾ ਰੰਧਾਵਾ ਅੱਛਾ ਅੱਛਾ ਉਹਨੂੰ ਕਿੱਦਾਂ ਭੁੱਲ ਸਕਦਾ ਉਹੀ ਨਾ ਜਿਹਦੇ ਡੱਬੇ ਚ ਕੱਢ ਕੇ ਰੋਟੀਆਂ ਖਾ ਜਾਂਦੇ ਸੀ ਤੇ ਮਾਰ ਮਾਰ ਚਪੇੜਾ ਸਾਰਾ ਦਿਨ ਉਹਨੂੰ ਝੱਲਾ ਕਰ ਜਾਂਦਾ ਸੀ ਬਿਲਕੁਲ ਠੀਕ ਅੱਜ ਪਤੰਦਰ ਨੇ ਦਿਲ ਦੀਆਂ ਤਾਰਾਂ ਛੇੜਦੀਆਂ ਯਾਰ ਉਹ ਇਹੋ ਜਿਹਾ ਕੀ ਕਹਿਤਾ ਉਹਨੇ ਗੱਲਾਂ ਗੱਲਾਂ ਚ ਮੈਨੂੰ ਕਹਿੰਦਾ ਮੈਂ ਮੇਲੇ ਚੱਲਿਆ ਤੇ ਫੇਰ ਕੀ ਹੋਇਆ ਹੋਇਆ ਤੇ ਕੁਛ ਨੀ ਜਿੱਦਾਂ ਉਹਦੀ ਗੱਲ ਸੁਣ ਕੇ ਪਿੰਡ ਵਿੱਚ ਬਿਤਾਏ ਹੋਏ ਸਾਲ ਮੇਰੀਆਂ ਅੱਖਾਂ ਦੇ ਸਾਹਮਣੇ ਆ ਗਏ ਤੈਨੂੰ ਯਾਦ ਹੈ ਜਦੋਂ ਆਪਾਂ ਪਿੰਡ ਰਹਿੰਦੇ ਸੀ ਤੇ ਵਿਸਾਖੀ ਦੇ ਇਹਨਾਂ ਦਿਨਾਂ ਦੇ ਵਿੱਚ ਯਾਰਾਂ ਬੇਲੀਆਂ ਦੇ ਨਾਲ ਇਕੱਠੇ ਹੋ ਕੇ ਮੇਲੇ ਨੂੰ ਜਾਂਦੇ ਸੀ ਪਰ ਜਦੋਂ ਦੇ ਇੱਥੇ ਬੋਸਵਾਨਾ ਆਏ ਆ ਹਾਂ ਹਾਂ ਜਦੋਂ ਦੇ ਬੋਸਵਾਨਾ ਆਏ ਨਾ ਰੰਗ ਬਿਰੰਗੇ ਲੋ ਜੰਗਲ ਹੀ ਜੰਗਲ ਇਹੋ ਕਿਹੜਾ ਚੰਦਾ ਨਾ ਜਰਾ ਸੋਚ ਉਸ ਪੰਜਾਬ ਪਾਣੀਆਂ ਦੇ ਦੇਸ਼ ਨੂੰ ਛੱਡ ਕੇ ਜਦੋਂ ਵੀ ਆਪਾਂ ਇੱਥੇ ਆਏ ਆ ਕਦੀ ਮੇਲੇ ਦਾ ਮੂੰਹ ਵੇਖਿਆ ਜੇ ਅੱਜ ਆਪਾਂ ਪੰਜਾਬ ਚ ਹੁੰਦੇ ਤੇ ਤੁਰਨੇ ਵਾਲੀਆਂ ਪੱਗਾਂ ਬੰਨ ਕੇ ਮੁੱਛਾਂ ਨੂੰ ਦੇ ਕੇ ਤਾ ਖੂੰਡਿਆਂ ਨੂੰ ਮਲ ਕੇ ਤੇਰ ਤੇ ਯਾਰਾਂ ਬੇਲੀਆਂ ਦੇ ਨਾਲ ਮੇਲੇ ਨੂੰ ਜਾਣਾ ਸੀ ਪਰ ਸਾਡੀ ਇਹੋ ਜਿਹੀ ਕਿਸਮਤ ਕਿੱਥੇ ਪਤਾ ਨੀ ਰੱਬ ਕਿਹੜੇ ਰੰਗਾਂ ਵਿੱਚ ਰਾਜ਼ੀ ਆ ਵਾਕਈ ਆ ਗੱਲ ਤਾਂ ਤੇਰੀ ਠੀਕ ਪਰ ਕੀ ਕਰੀਏ ਘਰ ਦੀਆਂ ਮਜਬੂਰੀਆਂ ਬੰਦੇ ਨੂੰ ਖਿੱਚ ਲਾਉਂਦੀਆਂ ਨੇ ਨਹੀਂ ਤੇ ਗੁਰੂਆਂ ਪੀਰਾਂ ਪੀਰ ਫਕੀਰਾਂ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਛੱਡ ਕੇ ਇਹਨਾਂ ਪ੍ਰਦੇਸ਼ਾਂ ਚ ਰਹਿਣ ਨੂੰ ਕਿਹਦਾ ਜੀ ਪਹਿਲਾਂ ਆ ਗਈਆਂ ਤੈਨੂੰ ਵੀ ਮਾਂ ਦੀਆਂ ਪੱਕੀਆਂ ਰੋਟੀਆਂ ਯਾਦ ਬਸ ਇਹੋ ਹੀ ਹਾਲ ਹੋਇਆ ਸੀ ਜਦੋਂ ਸਵੇਰੇ ਮੈਨੂੰ ਰੰਧਾਵੇ ਦਾ ਫੋਨ ਆਇਆ ਸੀ ਛੱਡ ਅੱਜ ਵਿਸਾਖੀ ਵੀ ਇੱਥੇ ਮਨਾਉਂਦੇ ਫਾਰਮਾਂ ਚ ਉਹ ਕੌਣ ਤੁਰਿਆ ਆਉਂਦਾ ਹੋਵੇ ਲੈ ਇਹ ਤੇ ਕਾਕੇ ਹੋਣੀ ਆ ਕੀ ਗੱਲ ਯਾਰ ਉਹ ਵਿਸਾਖੀ ਨੀ ਮਨਾਉਣੀ ਵਿਸਾਖੀ ਬੋਸਵਾਨਾ ਚ ਹਾਂ ਹਾਂ ਮੇਲੇ ਚੱਲ ਕੇ ਮਨਾਉਂਦੇ ਆ ਵਿਸਾਖੀ ਮੇਲਾ ਮੇਲੇ ਤੇ ਬੋਸਵਾਨੇ ਦਾ ਕੀ ਸੰਬੰਧ ਆ ਹਾਂ ਹਾਂ ਮੇਲਾ ਉਹ ਵੀ ਬੋਸਵਾਨਾ ਵਿੱਚ ਪੰਜਾਬ ਆਰਟ ਐਂਡ ਕਲਚਰ ਸੋਸਾਇਟੀ ਨੇ ਰੱਖਿਆ ਮੇਲਾ ਜਿੱਥੇ ਪੰਜਾਬ ਦੇ ਸਾਰੇ ਰੰਗ ਨੇ ਭੰਗੜਾ ਗਿੱਧਾ ਤੇ ਗੱਤਕੇ ਦੇ ਚੋਹਰ ਵਿਖਾਏ ਜਾਣੇ ਨੇ ਵਾਹ ਵਾਹ ਇਹ ਤੇ ਅੰਨੇ ਦੇ ਹੱਥ ਪਟੇਲ ਲੱਗਣ ਵਾਲੀ ਗੱਲ ਹੋ ਗਈ ਜੇ ਮੈਂ ਅੱਜ ਰੱਬ ਕੋਲੋਂ ਕੁਝ ਹੋਰ ਵੀ ਮੰਗ ਲੈਂਦਾ ਤੇ ਮੈਨੂੰ ਉਹ ਵੀ ਮਿਲ ਜਾਣਾ ਸੀ ਆਓ ਅੱਜ ਸਾਰੇ ਮੇਲੇ ਨੂੰ ਚੱਲਦੇ ਆ ਆਓ ਮੰਨੋ